ਦੀਵਾਨੇ ਦੇ ਦਰਮਿਆਨ ਬੜਾ ਵਧੀਆ ਮੈਚ ਖੇਡਿਆ ਜਾਣਾ ਹੈ। ਕਬੱਡੀ ਖੇਡ ਮੈਦਾਨ ਦੇ ਵਿੱਚ ਬਵਾਲੀਆ ਭਾਰਤ ਬਹੁਤ ਹੈ ਔਰ
ਔਰ ਰਜੀਤ ਜੂਗੇ ਵਾਲੇ ਕਹਿੰਦਾ ਵੀ ਜਿੰਨੇ ਵੀ ਪੈਂਡੂ ਦੁਕਾਨਿਆਂ ਵਾਲਾ ਜਿੱਥੇ ਰਹਿੰਦਾ ਹੈ ਉਹਦੇ ਸਾਲ ਸਾਲ ਵੀ ਇਹਦੇ ਨਾਲ ਹੋ ਜਾਣਗੇ। ਰਜੀਤ ਜੂਗੇ ਵਾਲਾ ਜਿੰਨੇ ਵੀ ਪੈਂਡੂ ਜਿੱਥੇ ਰਹਿੰਦਾ ਹੈ ਬਾਹਰ ਦੇ ਪਿੰਡ ਦਾ ਸਾਹਮਣੇ ਚਾਰ ਜਾਂ ਫੀਸ ਵਿੱਚੋਂ ਜਗਾਜ ਧੰਨਵਾਦ ਆ ਮੇਰੇ ਵੀ ਉੱਪਰੋਂ ਮੈਂ ਪੁੱਤਰ ਮਾਫੀ ਦੀ ਕੋਸ਼ਿਸ਼ ਕੀਤੀ ਹੈ। ਹਰ ਕੋਈ ਜਵਾਨੀ ਦਾ ਇਮਾਨ ਕਰਦਾ ਹੈ, ਹਰ ਕੋਈ ਜਵਾਨੀ ਦਾ ਇਮਾਨ ਕਰਦਾ ਹੈ, ਨਸ਼ੇ ਕਰ ਜ਼ਿੰਦਗੀ ਬਰਬਾਦ ਕਰਦਾ ਹੈ, ਸੋਚਦਾ ਹੈ ਮੇਰੇ ਜਵਾਨੀ ਕੋਈ ਜੰਮੀ ਹੈ, ਪਰ ਉਹ ਲੋਕ ਵੀ ਤੁਸੀਂ ਕਿਤਾਨ ਤਾਨ ਤੁਰਦਾ ਹੈ, ਖੇਡ ਦੇ ਜਵਾਨੇ ਹੈ ਆਗੀ ਨਵੀਂ ਅੰਦਰ ਕਬੱਡੀ ਅਗਲੀ ਗੱਲ ਸਾਰਾ ਵੀ ਖਰਬ ਇਕਬਾਲ ਸਿੰਘ ਮੇਰੇ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਵਿੱਚ ਵਧੇ ਹੋ ਗਿਆ ਅਸੀਂ ਵੀ ਉਹਦੇ ਮੈਚ ਵਧੀਆ ਲੱਗਿਆ ਕਬੱਡੀ ਸਾਡੇ ਆਇਆ ਤਾਂ ਟਾਈਆਂ ਪਾਇਓ ਅਸੀਂ ਟਾਈਮ ਆਏ ਤਾਂ ਕਿਵੇਂ ਪਾਈਆਂ ਸਾਡੇ ਕੋਲ
ਆਸ਼ੀ ਦੀ ਟੀਮ ਜਲਦੀ ਨਾਲ ਕਬੱਡੀ ਦੇ ਮੈਦਾਨ ਵਿੱਚ ਆ ਜਾਵੇ ਨਗਰ ਆ ਗਈ ਆਸ਼ੀ ਕੀ ਸਿਨਿਆ ਵੀ ਨੌਜਵਾਨ ਦਰਸ਼ਕ ਬੇਸਮੇ ਕਬੱਡੀ ਕਰ ਰਹੇ ਸਮੇਂ ਦੀ ਵੀਡੀਓ ਦੱਸਣੀਆਂ ਫੇਰ ਆਪਾਂ ਦਰਸ਼ਕਾਂ ਦੀ ਕਦਰ ਕਰਨੀ ਹੈ ਇੱਕ ਇੱਕ ਕਦਮ ਸਿਰ ਮੱਥੇ ਦਰਸ਼ਕਾਂ ਦੀ ਜਿਹੜੇ ਵੀਰ ਇਸ ਕਬੱਡੀ ਟੂਰਨਾਮੈਂਟ ਦੇ ਨਾਲ ਜੁੜੇ ਹੋਏ ਹੈ ਇਹ ਸਟੇਡੀਅਮ ਖੱਜਾ ਖੱਜ ਭਰ ਜਾ ਰਿਹਾ ਕਿਉਂਕਿ ਕੋਈ ਆ ਕੱਟੋ ਕਰੇ ਨਾ ਆਉਂਦੇ ਕਿ ਨਹੀਂ ਆਉਂਦੇ ਖੇਡ ਦੇ ਮੈਦਾਨ ਵਿੱਚ
ਕਿਆ ਬਣ ਗਏ, ਬੜੀ ਪਿਆਰੀ ਸੋਹਣ ਹੈ। ਇਹਦੇ ਪਾਸੇ ਜੱਜ ਕਬੱਡੀ ਪਾ ਰਿਹਾ ਮੇਰੀ ਉਹ ਖੇਡ ਦੇ ਮੈਦਾਨ ਵਿੱਚ ਸਰਦਾਰ ਨੈਲ ਸਿੰਘ ਗੇਲ ਦਾ ਪੁੱਤਰ ਪਾਤੇ ਮੇਰੀ ਹਰਬੰਸ ਸਿੰਘ ਦਾ ਪੋਤਾ ਪੁਆਇੰਟ ਲੂਜ ਕਰ ਬੈਠਿਆ ਉਧਰ ਮਾਰ ਕੇ ਹਲਕੀ ਹੋ ਸਕਦੇ ਪੁਆਇੰਟ ਟੀਮ ਦੇ ਹਿੱਸੇ ਜੁੜ ਗਏ। ਕੱਲ ਵੀ ਨੌਜਵਾਨ ਹੈ ਆ ਰੋਣਾ ਕਬੱਡੀ ਸਾਹਮਣੇ ਕਹਿੰਦੇ ਵੀ ਦੱਸਾਂ ਕਬੱਡੀ ਮਾਰੇ ਔਰ ਨਾਲ ਹੀ ਆਪਣਾ ਗੁਆਂਢੀ ਮੇਰਾ ਮਾਰਾ 13-14 ਤਰੀਕ ਹੈ ਧੂਪਗੜ ਦੇ ਕਬੱਡੀ ਕੱਪ ਦੀ 43-32 ਹਜ਼ਾਰ ਦੀ ਗੱਲ ਹੋਣੀ ਔਰ ਪੰਜਾਬੀ ਦੇ ਉੱਤੇ ਪੰਜਾਬੀ ਦੇ ਮੋਟਰਸਾਈਕਲ ਹੋ ਗਿਆ ਹੈ ਕੋਸ਼ਿਸ਼ ਹੈ ਆ ਵੀ ਜੱਸੇ ਵਰਿਆਂ ਦਾ ਕਬੱਡੀ ਖੇਡ ਪਰਾਂ ਦੇ ਵਿੱਚ ਜੱਸਾ ਮੇਰੇ ਵੀਰ ਨਾ ਬੜਾ ਪਿਆਰ ਹੈ ਜੱਸੇ ਦੀ ਕਬੱਡੀ ਪੈਂਦੀ ਹੋਈ ਔਰ ਸਾਹਮਣੇ ਚਾਰ ਜਾਫੀ ਜਿਹੜੇ ਜਾਫੀ ਨੇ ਰਾਤਾ ਜਫਰ ਅੱਜ ਬੜੀ ਉਹਦੀ ਬੱਲੇ ਬੱਲੇ ਮਿੱਤਰੋ ਦੁਨੀਆ ਜਾਣਦੀ ਹੈ ਕਬੱਡੀ ਪਾ ਲਿਆ ਹਿੰਮਤ ਬੰਦੇ ਕਹਿੰਦਾ ਮੇਰੇ ਪੂਰੀ ਦੁਨੀਆ ਦੇ ਵਿੱਚ ਫੇਮਸ ਹੈ ਇਹਦੇ ਪਾਸੇ ਭੇਖਣਾ ਵੀ ਨੌਜਵਾਨ ਕੋਸ਼ਿਸ਼ ਕਰਦਾ ਹੈ ਮਨੀ ਪਾਈ ਜਾ ਸੱਚ ਸਾਹਮਣੇ ਆ ਕੇ ਰਹਿੰਦਾ ਲੋਕਰਾਨੀ ਮਿੱਤਰਾ ਚੋਰੀ ਯਾਰੀ ਨਸ਼ਾ ਸੁਪਾਇਆ ਸੁਪਰਾਨੀ ਮਿੱਤਰਾ ਚੋਰੀ ਯਾਰੀ ਨਸ਼ਾ ਸੁਪਾਇਆ ਸੁਪਰਾਨੀ ਮਿੱਤਰਾ ਅਗਲੀ ਕਬੱਡੀ ਕੀਤਾ ਫਿਰ ਪਾਉਣ ਦੇ ਲਈ ਜਨਾਨੀ ਮਿੱਤਰੋ ਤਾਂ ਜੋ ਹਿੰਮਤ ਬੁਰੀ ਲੱਗੀ ਹੈ ਜ ਦੁਨੀਆ ਦਾ ਸਟਾਰ ਮਿੱਤਰੋ ਤਾਂ ਜੋ ਹਿੰਮਤ ਬੁਰੀ ਲੱਗੀ ਹੈ ਜ ਦੁਨੀਆ ਦਾ ਸਟਾਰ ਮਿੱਤਰੋ ਬਾਹਰੀ ਕੰਮਾਂ ਨੂੰ ਤਿਆਗਣਾ ਪੈਂਦਾ ਹੈ ਤਾਂ
ਕਬੱਡੀ ਛੱਡ ਕੇ ਕਬੱਡੀ ਦਾ ਸਟਾਰ ਬਣਿਆ ਜਾਂਦਾ, ਫਿਰ ਵੀ ਸਟਾਰ ਬਣਿਆ ਜਾਂਦਾ। ਮਾਨੂ ਕੇ ਤੇ ਭਾਵ ਦੀਆਂ ਟੀਮਾਂ ਕਬੱਡੀ ਉਹਨਾਂ ਦਾ ਪਹਿਲਾ ਮੈਚ ਖੇਡਿਆ ਜਾਵੇ, ਜਾਂਦੇ ਕੋਈ ਕਬੱਡੀ ਦੇ ਮੈਦਾਨ ਵਿੱਚ ਆ ਜਾਣ। ਧੂਰਕੋਟ ਤੇ ਚੜੇਗਾ ਰਾਮਾ ਦੇ ਬੁੱਗੀ ਵਾਲਾ ਪੱਤਰ ਫੀਰ ਸਿੰਘ ਦੇ ਬਰਨਾਲੇ ਦੀਆਂ ਟੀਮਾਂ ਜਾਂਦੇ ਕੋਈ ਕਬੱਡੀ ਦੇ ਮੈਦਾਨ ਵਿੱਚ ਆ ਜਾਣ। ਨਾਲ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ ਦੀਪੇ ਦੀ, ਨਾਲ ਗੋਲੀਆਂ ਦਰਾਵੀਆਂ ਕੋਸ਼ਿਸ਼ ਕਰਦਾ ਹੋਇਆ ਪਾਸੀ ਕਰਵਾ ਨਾਲ ਗੋਲੀਆਂ ਦਾ ਕੱਲ ਕਿਸ਼ੋਤੀ ਕਰ ਦਿੱਤੀ ਹੈ। ਇੱਕ ਵਾਰੀ ਜੋਰਦਾਰ ਤਾੜੀਆਂ ਮਾਰਦੇ ਹੋਏ ਜੀ ਦੁਨੀਆ ਵਰਗ ਦੀ ਜੋੜਾਂ ਨੂੰ, ਇੱਥੇ ਕੋਈ ਨੀ ਪੁੱਛਦਾ ਕਮਜ਼ੋਰਾਂ ਨੂੰ, ਦੁਨੀਆ ਵਰਗ ਦੀ ਜੋੜਾਂ ਨੂੰ ਇੱਥੇ ਕੋਈ ਨੀ ਪੁੱਛਦਾ ਕਮਜ਼ੋਰਾਂ ਨੂੰ। ਸਿੰਧਾ ਕਹਿੰਦੇ ਵੀ ਨੌਜਵਾਨ ਦਾ ਅਸੀਂ ਨੰਬਰ ਮਿਲਦਾ ਤੇ ਕੀਤਾ ਫਿਰ ਵੀ ਆਸਾ ਕੱਪ ਆਪਣੀ ਟੀਮ ਦੇ ਲਈ ਬੜਾ ਸੋਹਣਾ ਗੋਲ ਜੋੜਦਾ ਹੋਇਆ ਉਹ ਫਿਰ ਵੀ ਭਾਈ ਦੀ ਪਾਤਰ ਹੈ। ਮਾਸੀ ਦੀ ਟੀਮ ਫਿਰ ਪਹੁੰਚ ਗਈ ਮਾਰ ਦੋ ਤਾੜੀ ਦੱਸੀ ਵੀ ਕਿ ਜਿੱਤ ਦਾ ਸਵਾਲ ਤਾਂ ਨਹੀਂ ਆਉਣਾ ਕਿ ਜ਼ਿੰਦਗੀ ਚ ਦੇਖਿਆ ਨੀ ਜਿਹਦੇ ਕਦੇ ਹਾਰ ਕੇ ਕਿ ਲਾਂਗੀ ਦੀ ਯਾਰੀ ਨਾਲ ਮਾਨਸੀ ਦਾ ਵੈਰ ਚੰਗਾ ਜੇ ਹਾਰ ਵੀ ਕਰੂ ਤਾਂ ਤਾਂ ਵੀ ਕਰੂ ਲਗਾ ਕੇ ਜੇ ਹਾਰ ਵੀ ਕਰੂ ਤਾਂ ਤਾਂ ਵੀ ਕਰੂ ਲਗਾ ਕੇ ਕਬੱਡੀ ਦੇ ਮੈਦਾਨ ਵਿੱਚ ਹਾਰ ਆ ਰਹੀ ਹੈ। ਕਾਫੀ ਲੰਬਾ ਸਮਾਂ ਜਿਹੜੇ ਕਿ ਬੈਠੀ ਹੈ ਬਣਾਏ ਕਈ ਵਾਰੀ ਕਿਸੇ ਸਾਡੀ ਹਾਲਤ ਇਹ ਟੀਮਾਂ ਦੇ ਪਲੇਅਰ ਹੋ ਚੁੱਕੇ ਨੇ ਵਾਸੀ ਜਿਹੜੇ ਦੋਵੇਂ ਟੀਮਾਂ ਦੇ ਪਲੇਅਰ ਖੇਡ ਗੁਆਂਢੀ ਕਰਾਉਣ ਜਿਹੜੀਆਂ ਜੁੜ ਜਾਣ ਕਹਿੰਦੇ ਸਟੇਜ ਦੀ ਬਣੀਆਂ
ਸਾਡੀ ਕੌਮੀ ਨਾਲ ਸਰਦਾਰੀ ਉਧਰ ਕਹਿੰਦੇ ਪਹਿਲੇ ਰਾਉਂਡ ਦੇ ਪਹਿਲੇ ਮੈਚ ਦੀ ਪਹਿਲੀ ਕਬੱਡੀ ਮਿਲ ਗਈ ਕਣਕ ਦੀ ਧਰਤੀ ਦੇ ਨਾਮੀ ਗੱਭਰੂ ਫਿਰ ਕਬੱਡੀ ਦਾ ਸੁਪਰ ਸਟਾਰ ਕਬੱਡੀ ਸਜਣਾ ਵੀਰ ਸਿੰਘ ਨਾਮ ਹੈ ਅਮਰਜੀਤ ਸਿੰਘ ਖੂਦ ਪਰਿਵਾਰ ਦਾ ਭਤੀਜਾ ਕਬੱਡੀ ਪਾਉਂਦੀ ਬਿਲਕੁਲ ਤਿਆਰ ਤਿਆਰ ਹੈ ਜਿਸ ਧਰਤੀ ਨੇ ਕਹਿੰਦੀ ਗੋਪੀ ਦਾ ਨਾਮ ਹੈ ਸੂਰੀ ਵਰਗੇ ਭਿੱਦਰ ਵਰਗੇ ਸੁੱਖੀ ਵਰਗੇ ਵਧੀਆ ਖਿਡਾਰੀ ਹਨ ਵੀਰ ਸਿੰਘ ਉਸੇ ਪਿੰਡ ਦਾ ਕਬੱਡੀ ਪਾਈ ਕਣਕ ਦੀ ਧਰਤੀ ਪੂਰੀ ਬੜੀ ਛੋਟੀ ਉਮਰ ਦੇ ਵਿੱਚ ਖੇਡ ਕਬੱਡੀ ਮੈਦਾਨਾਂ ਦੇ ਵਿੱਚ ਵੱਡਾ ਨਾਮ ਮੀਰਵੀ ਨੂੰ ਪਾਉਣ ਵਾਲੀ ਗੱਲ ਕਰ ਦਿੱਤਾ ਬਿੰਦਰੂ ਧੂਮਗੜ ਸੀ ਦੀ ਧਰਤੀ ਆ ਦੂਜੇ ਪਾਸੇ ਤੇ ਆ ਜਾ ਕੇ ਕਣਕ ਦੀ ਧਰਤੀ ਜਿਸ ਧਰਤੀ ਨੇ ਮੇਰੇ ਵੀਰ ਮੱਖਣ ਡੀਪੀ ਜੀ ਦਾ ਬਹੁਤ ਵੱਡਾ ਨਾਮ ਹੈ ਪ੍ਰੀਤਮ ਦਾ ਵੀਰ ਉੱਟੋ ਪਰੇ ਪੁਆਇੰਟ ਜਿਹੜਾ ਬਿੰਦਰੂ ਧੂਮਗੜ ਰਣਸੀ ਦੀ ਧਰਤੀ ਆ ਆਪਣੀ ਟੀਮ ਦੇ ਜੇਸੀ ਜੋੜਦਾ ਹੋਇਆ ਕਣਕ ਦੀ ਧਰਤੀ ਦਾ ਨਾਮ ਯਾਦ ਕਰੂ ਰੈਂਪੀ ਵਿਦੇਸ਼ਾਂ ਦੇ ਵਿੱਚ ਕਬੱਡੀ ਖੇਡ ਵਾਲਾ ਨਾਮ ਜਿਹੜਾ ਅੱਜ ਪੰਛੀਆਂ ਦੇ ਫਿਰ ਕਬੱਡੀ ਗਰਾਊਂਡ ਦੇ ਵਿੱਚ ਬੋਲਿਆ ਹੋਇਆ ਧਾਵਾ ਨਵੇਂ ਪੁਆਇੰਟ ਜਿਹੜਾ ਰੈਂਪੀ ਕਣਕ ਦੀ ਧਰਤੀ ਆ ਆਪਣੀ ਟੀਮ ਦੇ ਜੇਸੀ ਜੋੜਦਾ ਹੋਇਆ 14 ਅਕਤੂਬਰ ਨੂੰ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਵੱਡੀਆਂ ਰੌਣਕਾਂ ਲਗਾਈਆਂ ਜਾਣੀਆਂ ਲਓ ਇਸ ਵੇਲੇ ਵੀਰ ਸਿੰਘ ਧੂਮਗੜ ਰਣਸੀ ਦੀ ਧਰਤੀ ਆ ਪੁਆਇੰਟ ਆਪਣੀ ਟੀਮ ਦੇ ਜੇਸੀ ਜੋੜਦਾ ਹੋਇਆ ਪਾਗਲ ਨੰਬਰ 10 ਤੋਂ ਮੀਰ ਦਾ ਲਵਾਉਂਦਾ ਖਾ ਕੇ ਖਰਾਕਾਂ ਬੱਲੇ ਬੱਲੇ ਕਰਵਾਉਂਦਾ ਲੱਗਦਾ ਵੀ ਵੀਰਾ ਝੂਟੇ ਲਾਵਾਂ ਮੈਂ ਦਵਾਤੇ ਦੇ ਮਾਂ ਬਾਪ ਦਾ ਤੁਹਾਨ ਚਮਕਾਉਣ ਜੋਗਾ ਕਰਦੇ ਪੜਦਾ ਵੀ ਨਾ ਮੇਰਾ ਨਿਕਲੇ ਗਰੀਬੀ ਮੇਰੀ ਮੈਨੂੰ ਕੌਂਟੀ ਵਿੱਚ ਜਾਂਦਾ ਕਰਾਉਣ ਜੋਗਾ ਕਰਦੇ ਨਵੇਂ ਪੁਆਇੰਟ ਕੀਤਾ ਆਪਣੀ ਟੀਮ ਦੇ ਜੇਸੇ ਅਰਦਾਸ ਕਰਦਾ ਹੋਇਆ ਅਗਲੇ ਮੈਚ ਦੀ ਰਾਮਾ ਵਰਸੇ ਚ ਬੁੱਕੀ ਪੁਆਏ ਟੀਮਾਂ ਪਿਆਰ ਨੂੰ ਪਿਆਰੇ ਨੇ ਸਾਰੀ ਟੀਮਾਂ ਨੂੰ ਸਾਡੀ ਬੇਨਤੀ ਵੀ ਆਪਣੀ ਮੈਚਾਂ ਤੋਂ ਪਹਿਲਾਂ ਹੀ ਖੇਡ ਕਬੱਡੀ ਗਰਾਊਂਡ ਦੇ ਨਾਲ ਜੁੜ ਜਾਣ ਤਾਂ ਸਾਰੇ ਖਿਡਾਰੀ ਵੀਰਾਂ ਦਾ ਵੱਡਾ ਧੰਨਵਾਦ ਲਓ ਸਾਹਮਣੇ ਰੈਂਪੀ ਦੀ ਪਈ ਹੋਈ ਖੇਡ ਕਬੱਡੀ ਮੈਦਾਨ ਦੇ ਅੰਦਰ ਕਬੱਡੀ ਕੀ ਬਾਣਾ ਉਹਨੇ ਖਿਡਾਰੀ ਪਹਿਲਾਂ ਮਨ ਮਾਰਨਾ ਹਰ ਕਿਲੇ ਧੁੱਪਾਂ ਵਿੱਚ ਪੈਂਦਾ ਪਿੰਡਾਂ ਸਾੜਨਾ ਗੁਰੂ ਦੀਆਂ ਮਾਤਾ ਬਿਨਾਂ ਸੁੱਖੀ ਗੱਲ ਨਾ ਬਣੇ ਬਿਨਾਂ ਮੀਂਹ ਤਾਂ ਮਾਰੀ ਜਾਂਦੀ ਮਾਰੀ ਲੋਕ ਵਾਲਿਆ ਬੰਦਾ ਖੇਡ ਖੇਡ ਬਣਦਾ ਖਿਡਾਰੀ ਲੋਕ ਵਾਲਿਆ ਜਿੱਤ ਹਰ ਦਿਲ ਚੋਂ ਭਰਾ ਕੇ ਗੱਲ ਬਣਦੀ ਸਾਡੀ ਮੀਂਹ ਤਾਂ ਮਸ਼ਕਤਾਂ ਲਗਾ ਕੇ ਗੱਲ ਬਣਦੀ ਚੰਗਾ ਖੇਡ ਖੇਡ ਜਿਹੜੇ ਨਾਮ ਬਣਦੇ ਨਾਮ ਗੁਰੂ ਦੇ ਸਪੀਕਰਾਂ ਚ ਮਾਰੀ ਮਾਰੀ ਲੋਕ ਵਾਲਿਆ ਬੰਦਾ ਖੇਡ ਖੇਡ ਬਣਦਾ ਖਿਡਾਰੀ ਲੋਕ ਵਾਲਿਆ ਇੱਕ ਪਾਸੇ ਧੂਪ ਰਣਸੀ ਦਾ ਵੀਰ ਸਿੱਖ ਹੈ 21 ਸਾਲ ਦੀ ਉਮਰ ਹੈ ਪਰ ਇਹਨੂੰ
ਸਿੱਧੂ ਕਨੇਡੀਆ ਨੂੰ ਪਹਿਲਾ ਨਾਮ ਕੱਟਿਆ
ਅੰਦੀਪ ਸਿੰਘ ਜਾਣਾ ਕਿਹਾ ਸਤਿਗੁਰੂ ਦੀ ਮੇਨ ਗੇੜ ਵਾਲੀ ਸਾਹਿਬ ਜਿਹੜੀ ਰਾਮੀ ਦੀ ਟੀਮ ਪੁੱਜੀ ਆ ਇਹਦੇ ਕਹਿੰਦੇ ਗੁੱਗੀਪੁਰੀ ਦੀ ਟੀਮ ਦਾ ਸਾਥੀ ਇਸ ਵੇਲੇ ਦੀਪੇ ਦੀ ਬਈ ਹੋਈ ਕਬੱਡੀ ਹੈ ਮੇਰੇ ਵੀਰੋ ਕਿਹੜੀ ਕਬੱਡੀ ਹਾਲਾਤ ਵਿੱਚ ਹੈ ਪੁਆਇੰਟ ਜਿਹੜਾ ਇਸ ਵੇਲੇ ਸਾਨੂੰ ਕਿ ਵੀ ਵਰਸੀ ਦਾ ਹੁਰ
ਰੋਕੋ ਵਰਸੇ ਲੰਘੇ ਹਨ ਤਾਂ ਸਾਹਮਣੇ ਇਸੇ ਨੇ ਧਾਵੀਆਂ ਖਿਡਾਰੀ ਬੜੀ ਛੋਟੀ ਉਮਰ ਦਾ ਛੋਟਾ ਸਮਝ ਕਰਦਾ ਹੈ ਪਰ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਇਸੇ ਜੁੜਦਾ ਹੋਇਆ ਪਾਵੀ ਨਾਮਿਆਂ ਦੇ ਮੈਂਟੂ ਅਗਲੀ ਕਬੱਡੀ ਕਿ ਪੱਪੂ ਚੂੜ ਤੱਕ ਵਾਂਗ ਕਰ ਬਾਲੇ ਬੋਲਦੇ ਬਾਜੀ ਜੱਟ ਵਾਂਗ ਹੋ ਜੇ ਪਕੜ ਮਜ਼ਬੂਤ ਤੇਰੀ ਪਰ ਕੱਟ ਕੇ ਗਰਾਊਂਡ ਦੇ ਵਿੱਚ ਆ ਜਾ ਮੱਖਣ ਵਰਗੀ ਦਿਲ ਵਿੱਚ ਰਾਤ ਲੇਰੀ ਜਿਹੜੇ ਡਰ ਕੇ ਗਰਾਊਂਡਾਂ ਦੇ ਵਿੱਚ ਆਉਂਦੇ ਲੱਤਾਂ ਧਰਦੀਆਂ ਨਾ ਉਹਨਾਂ ਦੇ ਸੁੱਕੀ ਭਾਗ ਨੂੰ ਉਹ ਵਾਲਿਆ ਇੱਕ ਵਿੱਚ ਟੱਚ ਨਾ ਉਹਨੇ ਮਾਰਦੇ ਨੇ ਥੱਕੇ ਉਂਗਲ ਖੜੀ ਕਰ ਜਾਂਦੇ ਨੇ ਸਾਰ ਉਹ ਵਾਲਿਆ ਉਂਗਲ ਖੜੀ ਕਰ ਜਾਂਦੇ ਨੇ ਸਾਰ ਉਹ ਵਾਲਿਆ ਤਾਂ ਸਾਹਮਣੇ ਦੇਖੋ ਇਸ ਵੇਲੇ ਬੁੱਕੀ ਪੂਰੀ ਦੀ ਧਰਤੀ ਹੈ ਜਿਸ ਧਰਤੀ ਦੇ ਸੀਰੇ ਦਾ ਕਹਿੰਦੇ ਨਾਮ ਹੈ ਖੇਡ ਕਬੱਡੀ ਦੀ ਦੁਨੀਆਂ ਦੇ ਵਿੱਚ ਬੱਚਾ ਬੱਚਾ ਜਾਣਦਾ ਮੇਰੇ ਵੀਰ ਤਾਂ ਖੋਲਿਆ ਹੋਇਆ ਧਾਵਾ ਉਸ ਪਿੰਡ ਦੀ ਸਲਾਮੀਆਂ ਖੜਾਰੀਆ ਦੂਜੇ ਪਾਸੇ ਧਾਵੀ ਹੈ ਤੇ ਹੋਇਆ ਕਮਾਲ ਹੈ ਨਹੀਂ ਸਾਂ ਉਹ ਵੀ ਦੂਜਾ ਹੈ ਪਰ ਪੁਆਇੰਟ ਧਾਵੀ ਦਾ ਪੁਆਇੰਟ ਧਾਵੀ ਦੇ ਇਸੇ ਜੁੜਦਾ ਹੋਇਆ ਪਰ ਨਾਲੇ ਵੀ ਟੀਮ ਸਾਡੇ ਨਾਲ ਪਹੁੰਚੇ ਹੱਥ ਚੁੱਕੇ ਨੇ ਬਰਨਾਲੇ ਦੀ ਟੀਮ ਆਈ ਆ ਬਹੁਤ ਬਹੁਤ ਧੰਨਵਾਦ ਤੋਂ ਵੀ ਟੀਮਾਂ ਪੁੱਜੀਆਂ ਨਾਲ ਸਾਡੀ ਬੇਨਤੀ ਚੱਕਰ ਮਾਸੀ ਦੇ ਰਾਉਤ ਕੀ ਕਰਾ ਸੈਤੋ ਕੇ ਇਹ ਤੇ ਹਿੰਮਤ ਪੜਾ ਇਧਰ ਕਰਾਰੀ ਟੱਪਦੇ ਨਹੀਂ ਕਿਸਾ ਪੁਆਇੰਟ ਦਾ ਧਾਵੀ ਦੇ ਇਸੇ ਜੁੜਦਾ ਹੋਇਆ ਬਾਅਦ ਨਾਮਿਆਂ ਦਾ ਅਗਲੀ ਕੋਈ ਦਾ ਮੈਚ ਸਮਾਪਤ ਹੈ ਕਿਹੜੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ ਪੁਆਇੰਟਾਂ ਵਾਲਾ ਵੀਰ ਪੁਆਇੰਟ ਆਪਾਂ ਸਾਰੇ ਦਰਸ਼ਕਾਂ ਦੀ ਗਿਚਾਰੀ ਦੀ ਵਿੱਚ ਇੱਕ ਵਾਰ ਸਾਂਝੀ ਕਰ ਦਈਏ ਰਾਮੇ ਦੀ ਪੁਆਇੰਟ ਦੀ ਜੀ 10.5 ਬੁੱਕੀਪੁਰੇ ਦੀ ਪੁਆਇੰਟ 5 ਹੈ ਕਰਮਜੀਤ ਵਾਲਾ ਰਾਮੇ ਦੀ ਟੀਮ ਜਿਹੜੀ ਸਹਿਜ ਜੀ ਵਿਨਰ ਟੀਮ ਹੈ ਪਹਿਲਾਂ ਜਿਹੜਾ ਰਾਉਂਡ ਕਰਾਉਂਦੇ ਆਪਾਂ ਉਹਦੋਂ ਥੋੜੀ ਸਮੱਸਿਆ ਆਉਂਦੀ ਹੈ ਸਾਡੀ ਬੇਨਤੀ ਖਿਡਾਰੀ ਵੀ ਸਾਡਾ ਸਾਥ ਦੇਣ ਹਿੰਮਤ ਭਰਾ ਕਿਹੜੇ ਕੱਥੂ ਵਰਗੇ ਨੇ ਸੀਰੇ ਵਰਗੇ ਨੇ ਨੈਪੇ ਵਰਗੇ ਨੇ ਬਹੁਤ ਤਕੜੀ ਕਬੱਡੀ ਖੇਡੀ ਉਹ ਉਸੇ ਪਿੰਡ ਦੇ ਨਾਮੀਆਂ ਨੇ ਖਿਡਾਰੀ ਖੇਡ ਕਬੱਡੀ ਮੈਦਾਨ ਦੇ ਵਿੱਚ ਹੈ ਕੋਈ ਅੰਦਰੂ ਕਹਿੰਦਾ ਕੋਈ ਹਮਲੇ ਕਹਿੰਦਾ ਗਾਂਧੀ ਵਿੱਚ ਗਾਂਧੀ ਹੈ ਅੱਥੜੀ ਜਵਾਨੀ ਹੈ ਖੜਦੇ ਹੋਏ ਸਰੀਰ ਹੈ ਉਹਦੇ ਉਹਨਾਂ ਧਾਵਾਂ ਦੀ ਚਾਰ ਜਾਫੀ ਦੇ ਵਿੱਚੋਂ ਕਿਹੜਾ ਨਾਮ ਜੇ ਗੱਭਰੂ ਫਰਾਲੇ ਵਾਲਾ ਕਿ ਮੋਟਰ ਮਿੱਤਰਾਂ ਦੀ ਚੱਲ ਫਰਾਲੇ ਚੱਲੀਏ ਇਹ ਪੁਆਇੰਟ ਜਿਹੜਾ ਫਤੂ ਹੀਰਾ ਸਿੰਘ ਦੀ ਧਰਤੀ ਦਾ ਸਾਹਮਣੇ ਆਪਣੀ ਟੀਮ ਦੇ ਇਸੇ ਰੋੜਾ ਦਾ ਪਾਣੀ ਨਾਮ ਜੇ ਨਾ ਅਗਲੀ ਕਬੱਡੀ ਕਿ ਬਿੱਟੂ ਦਾ ਹੱਥ ਪੱਕਾ ਮੱਖਣ ਦਾ ਜੱਫਾ ਪੱਪੂ ਦਾ ਧੱਕਾ ਦਿੰਦੇ ਕਹਿ ਲਾਉਂਦੇ ਨੇ ਕਾਲੂ ਦੀ ਲੋੜ ਕਿੱਦੇ ਦੀ ਤੋੜ ਸੁਖਮਣ ਦਾ ਜੋੜ ਇਹ ਗੱਭਰੂ ਹੱਥ ਦਾ ਆਉਂਦੇ ਨੇ ਇੱਕ ਦਾ ਖੜਨਾ ਰੱਟੂ ਦਾ ਖੜਨਾ ਪਾਲੇ ਦਾ ਚੜ੍ਹਨਾ ਦਿੰਦੇ ਹੱਥ ਕਰਾਉਂਦੇ ਨੇ ਵਰਪੂਰੀ ਦੀ ਟੰਗੀ ਬਲਜੀਤ ਤੇ ਮੰਗੀ ਇਹ ਤਿੰਨੇ ਦਾ ਲੱਸਰੀ ਹੀ ਲਾਉਂਦੇ ਨੇ ਬਿੱਟੂ ਦੀ ਬੋਲੇ ਜੋ ਜਵਾਨ ਲੈਕੇ ਧਰਮਾ ਗੱਭਰੂ ਤੇ ਮਾਣ ਇਹ ਗੱਲ ਕਿਦੋਂ ਰਾਮੀ ਜਿਉਂਦੇ ਨੇ ਕਾਲੂ ਦੀ ਲੋੜ ਕਿੱਦੇ ਦੀ ਤੋੜ ਸੁਖਮਣ ਦਾ ਜੋੜ ਇਹ ਗੱਭਰੂ ਹੱਥ ਆ ਖੜਾਰੀ ਜਾਫੀ ਦਾ ਤੇ ਦੋ ਵੀ ਟੀਮਾਂ ਪੁੱਜੀਆਂ ਸਾਡੋਂ ਕਿ ਇਹ ਵਰਸੇ ਦੇ ਹਿੰਮਤ ਪੜਾ ਸਾਡੋਂ ਕਿ ਵੀਰ ਤੇ ਦੱਦਾ ਹੂਰ ਔਰ ਮਾਲ ਵੀ ਦੀ ਬੀਤੀ ਲੋਕੋ ਤੇ ਲੰਘੇ ਆ ਇਹ ਵੀ ਟੀਮਾਂ ਦੇ ਪਲੇਅਰ ਖੇਡ ਕਬੱਡੀ ਗਰਾਊਂਡ ਦੇ ਨਾਲ ਜੁੜਦਾ ਹੈ ਸਾਹਮਣੇ ਅਮਰੀ ਦੀ ਮਜਬੂਤ ਕਬੱਡੀ ਕਿ ਧਾਰਮੇ ਦੀ ਵੀ ਇੱਛਾ ਹੈ ਕੁਝ ਸਿੱਖਣੇ ਦੀ ਲੋਕਾਂ ਦੇ ਗੱਲਾਂ ਨੂੰ ਗੱਲ ਲਿਖਣੇ ਦੀ ਤੇ ਬਾਗ ਦੀ ਕਲਮ ਦਵਾਦ ਜਿੰਨੇ ਟੁੱਲ ਲਾਈ ਜਾਂਦੇ ਨੇ ਕਿਹੜੇ ਗੱਭਰੂ ਦਿਲ ਦੇ ਅੰਦਰ ਧਾਰੀ ਬੈਠੇ ਆ ਤੇ ਪਤਾ ਨਹੀਂ ਲੱਗਦਾ ਕਦੋਂ ਤਰੱਕੀਆਂ ਪਾਈ ਲੈਂਦੇ ਨੇ ਪਤਾ ਨਹੀਂ ਲੱਗਦਾ ਕਦੋਂ ਤਰੱਕੀਆਂ ਪਾਈ ਲੈਂਦੇ ਨੇ ਕਿ ਮੰਨਦਾ ਨਹੀਂ ਦੂਸਰਾ ਜਿਹੜਾ ਕੋਚ ਦੀ ਝੜਕ ਦਾ ਇੱਕ ਗਰਾਊਂਡ ਦੇ ਉਸ ਗੱਭਰੂ ਦਾ ਕਦੇ ਪੈਰ ਨਹੀਂ ਥਿੜਕਦਾ ਆਉਂਦਾ ਗੁਰੂਤੀ ਨੇ ਦੇ ਵੇੜੇ ਉਹ ਹੁਣ ਨੱਚ ਨੱਚ ਵੀ ਤਾਰ ਤੇ ਸੁੱਕੀ ਤਾਂ ਗੱਲ ਲਿਖਦੇ ਨੇ ਸੱਚ ਵੀ ਤਾਰ ਤੇ ਸੁੱਕੀ ਤਾਂ ਗੱਲਾਂ ਲਿਖਦੇ ਨੇ ਸੱਚ ਵੀ ਨਾਲ ਸਾਹਮਣੇ ਪਾਵੇ ਨੇ ਕਬੱਡੀ ਵੱਜਦੀ ਹੈ ਪਰ ਤੂੰ ਕਿਹੜਾ ਸਿੰਘ ਪਿੰਡ ਹੈ ਅੱਲਾ ਉਹ ਕਿਸੇ ਨੇ ਉੜਦੀ ਵੀ ਧੁੱਪ ਦੇ ਵਿੱਚੋਂ
ਮਾਸਟਰ ਜਗਰੂਪ ਸਿੰਘ ਜੀ
ਮਾਰਸ਼ੀਆਂ ਵਾਲੇ ਧੂਪਗੜ ਵਾਲੇ ਖਿਡਾਰੀਆਂ ਨਾਲ ਸੰਪਰਕ ਕਰ ਰਹੇ ਨੇ, ਉਹਨਾਂ ਨੂੰ ਯਾਦ ਕਰ ਰਹੇ ਨੇ। ਸਾਨੂੰ ਕਿ ਇਹ ਵਾਸੀ ਅਹਿਮਦ ਭਰਾ ਸਾਨੂੰ ਕਿ ਵੀਰ ਤੇ ਦੱਦਾ ਹੂਰ ਲੋਕਾਂ ਵਾਸੀ ਲੰਘੇ ਨਾ ਇਹ ਵੀ ਟੀਮਾਂ ਜਿਹੜੀਆਂ ਰੱਖੀ ਕਬੱਡੀ ਗ੍ਰਾਮ ਦੇ ਨਾਲ ਜੁੜੇ ਲੋਕ ਗੁਰਦੀਪ ਦੀ ਪਈ ਹੋਈ ਕਬੱਡੀ ਤੇ ਪੁਆਇੰਟ ਜਿਹੜਾ ਮੇਰੇ ਵੀਰ ਉਤਾਵਿਆ ਰਾਜ ਕੇ ਗਲਾ ਤੇ ਚੱਕਰ ਕੇ ਟੀਮਾਂ ਦੇ ਪਲੇਅਰ ਖੇਡ ਕਬੱਡੀ ਗ੍ਰਾਉਂਡ ਦੀ ਸੈਂਟਰ ਲੈਣ ਤੇ ਆ ਜਾਣ ਟੀ ਸ਼ਰਟਾਂ ਖਿਡਾਰੀ ਵੀ ਬਾਹਰ ਹੀ ਲਾ ਕੇ ਆਉਣ, ਸਾਡੀ ਬੇਨਤੀ ਸਵੀਕਾਰ ਕਰੋ। ਬਰਨਾਲਾ ਦੀ ਪੁਆਇੰਟ ਨੇ ਜੀ 11, ਪੱਤੂ ਵੀਰਾ ਸਿੰਘ ਦੇ ਪੁਆਇੰਟ ਸਾਡੇ 7 ਨੇ। ਇਸ ਮੈਚ ਵਿੱਚੋਂ ਬਰਨਾਲੇ ਦੀ ਟੀਮ ਜਿਹੜੀ ਵਿਨਰ ਹੈ, ਬਰਨਾਲੇ ਦੀ ਟੀਮ ਵਿਨਰ ਦਰਮਿਆਨ ਕਬੱਡੀ ਗਰਾਊਂਡ ਜਿਹੜੀ ਹੈ ਜਿਹੜਾ ਮੈਚ ਖੇਡਿਆ ਜਾਣਾ। ਹਾਂਜੀ ਹਾਂਜੀ, ਮੈਂ ਸਾਰੇ ਮੈਚ ਲੋਕੋ ਦਾ ਲੋਕ ਦੇ 3 ਮੈਚ ਜਿਹੜੇ ਹੈਗੇ ਉਹ ਮੈਂ ਸ਼ੁਰੂ ਤੋਂ ਹੀ ਬੋਲ ਰਿਹਾ। ਇਹ ਵੀ ਟੀਮਾਂ ਜਲਦੀ ਦੇ ਨਾਲ ਖੇਡ ਕਬੱਡੀ ਗਰਾਊਂਡ ਦੇ ਨਾਲ ਜੁੜ ਜਾਣ। ਰਾਉਂਡ 40 ਦੇ ਵਿੱਚ ਪੰਜਾਬ ਅੱਗੇ ਆਏ ਗਏ ਦਾ ਕਰਦ ਸੰਪੂਰਾ 540 ਕਬੱਡੀ ਨੂੰ ਪਜਾ ਦਿੱਤਾ। ਪਰ ਡਾਕਟਰ ਵੀਰਾ ਦਾ ਸਹਿਯੋਗ ਦਾਨ ਪੂਰਾ ਪਤਾ ਵਿੱਚ ਗਰਾਊਂਡ ਦੇ ਆਣ ਲੱਗਦਾ ਤੇ ਘਰੇ ਬਣਿਆ ਸੀ ਭਰਾਣ ਪੂਰਾ ਫਾਈਨਲ ਦੇਖ ਕੇ ਜਾਈ ਮਾਤਾ ਭਰਾਵਾਂ ਵਾਲਿਆ ਰਾਜੀ ਹੋਣਗੇ ਜੋਰ ਤੇ ਦਾਨ ਪੂਰਾ ਰਾਜੀ ਹੋਣਗੇ ਜੋਰ ਤੇ ਦਾਨ ਪੂਰਾ ਪੜ੍ਹਨ ਲਿਖਣ ਦੇ ਬੋਲਣ ਦੇ ਵਿੱਚ ਕੀ ਹੈ ਹਰਜ ਪੰਜਾਬੀ ਦਾ ਗਿੱਧਾ ਭੰਗੜਾ ਢੋਲ ਕਬੱਡੀ ਇਹ ਗਰਗ ਪੰਜਾਬੀ ਦਾ ਕਰਵਾਨੇ ਦੇ ਇਤਿਹਾਸ ਵਿੱਚ ਨਾਲ ਰਹੂਗਾ ਦਰਜ ਪੰਜਾਬੀ ਦਾ ਮਾਂ ਮੁੰਡੀ ਦੀ ਸੇਵਾ ਕਰਨਾ ਬਣਦਾ ਫਰਜ ਪੰਜਾਬੀ ਦਾ ਮਾਨ ਸਰਹੀ ਸਿਧਨਾ ਕਰਦਾ ਲਾਉਂਦੇ ਦਰਜ ਪੰਜਾਬੀ ਦਾ ਆਲੇ ਅਸੀਂ ਦਰਸ਼ਕ ਵਿਆਹ ਨੂੰ ਤੇ ਖੜਾਰਿਆਂ ਨੂੰ ਬੇਨਤੀ ਕਰਦੇ ਹਾਂ ਬਾਹਰੋਂ ਦੇ ਦਰਸ਼ਕ ਜਾਂ ਇੱਥੇ ਜਿੰਨੇ ਦਰਸ਼ਕ ਮੈਚ ਦੇਖ ਰਹੇ ਆ ਆਪਣੀ ਦਾਣਾ ਮੰਡੀ ਦੇ ਵਿੱਚ ਲੰਗਰ ਚੱਲਦਾ ਸਾਡਾ ਤੇ ਚਾਹ ਪਾਣੀ ਦਾ ਬਹੁਤ ਵਧੀਆ ਦੱਸੀ ਰਾਣੀ ਨੇ ਆ ਡਾਕਟਰ ਪ੍ਰਦੀਪ ਦੇ ਨਾਲ ਲਿਆ ਕੇ ਉੱਥੇ ਛੱਕ ਸਕਦੇ ਆ ਧਾਰੀ ਵੀਰ ਤੇ ਰਾਸ਼ਕ ਵੀਰ ਇਹ ਲੰਗਰ ਤਕਰੀਬਨ 3 ਵਜੇ ਤੱਕ ਚੱਲਦਾ ਉਹ ਤੋਂ ਬਾਅਦ ਕਹਿੰਦੇ ਆ ਫਿਰ ਸੇਵਾਦਾਰ ਆ ਉਹਨਾਂ ਨੇ ਵੀ ਟੂਰਨਾਮੈਂਟ ਦਾ ਆਨੰਦ ਮੰਗਣਾ ਕਿ ਸਾਡੀ ਬੇਨਤੀ ਨੂੰ ਬੁਲਾ ਲਿਓ 3 ਵਜੇ ਤੱਕ ਲੰਗਰ ਚੱਲਣਾ ਧਾਰੀ ਤੇ ਰਾਸ਼ਕ ਧਾਰਾ ਦੇ ਵਿੱਚ ਤਪੱਸਿਆ ਕਰਦਾ ਆ ਰਿਹਾ ਮੇਰੇ ਵੀਰੋ ਜਦੋਂ ਖੋਲਿਆ ਹੋਇਆ ਧਾਬਾ ਇਸ ਨਾਮੀਆਂ ਕਰਾਰੀ ਦਾ
ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਨਾਮ ਲੈਣਾ ਕਹੂਗੇ ਇਸ ਵੇਲੇ ਖੇਡ ਕਬੱਡੀ ਨਾਮ ਦੀ ਲਾਲ ਤੇ ਵਾਲਾ ਜਾਫੀ ਲਾਲ ਤਕੜਾ ਜਾਫਾ ਦੇ ਗਿਓ ਇਸ ਵੇਲੇ ਪੁਆਇੰਟ ਪਰ ਜਿਹੜਾ ਵੀਰੀ ਚ ਚੱਕਰ ਦੀ ਧਰਤੀ ਆਪਣੀ ਟੀਮ ਦੇ ਏਸੀ ਹੋਣ ਤੋਂ ਹੋਇਆ ਲੰਡੇ ਕੇ ਤੇ ਮਾਸੀ ਕੇ ਮਾਰਵਾ ਕਲਪ ਮਾਨੂ ਦੇ ਸੰਗ ਤੇ ਬਾਬਾ ਖੁਸ਼ਹਾਲ ਕਲਪ ਮਾਨੂ ਕੀ ਗਿੱਲ ਸ਼ਮਸ਼ੇਰ ਕਲਪ ਕਮਾਲਪੁਰਾ ਤੇ ਰਾਣਾ ਕਲਪ ਕਪੂਰੇ ਮੀਨੀਆਂ ਤੇ ਮੂਮ ਢੋਲਾਂ ਦੀ ਤੰਦ ਨਵਾਂ ਰਾਣਾ ਕਲਪ ਦੌਦਰ ਤੇ ਦਸ਼ਮੇਸ਼ ਕਲਪ ਮਾਨੂ ਕੇ ਸੰਧੂ ਇਹ ਸਾਰੀਆਂ ਟੀਮਾਂ ਦੇ ਪਲੇਅਰ ਆਪਣੇ ਮੈਚਾਂ ਦੇ ਅਨੁਸਾਰ ਖੇਡ ਕਬੱਡੀ ਗਰਾਊਂਡ ਦੇ ਨਾਲ ਜੁੜਨ ਕਿ ਕਿਸੇ ਪੰਜਾਬੀ ਨੇ ਸੋਚਿਆ ਨਹੀਂ ਹੋਣਾ ਇਸ ਖੇਡ ਦੇ ਵੀ ਚੰਗੇ ਦਿਨ ਆਉਣਗੇ ਜੀ ਇਹਦਾ ਨਾਮ ਕੋਰਾਂ ਦੇ ਵਿੱਚ ਹੋਜੂ ਟੀਵੀ ਚੈਨਲਾਂ ਤੇ ਮੈਚ ਦਿਖਾਉਣਗੇ ਜੀ ਪਹਿਲੇ ਜਾਂਦੀ ਸੀ ਕਬਾਰੀ ਪੰਜਾਬ ਤੋਂ ਵਿਦੇਸ਼ਾਂ ਦੇ ਵੱਲ ਹੁਣ ਵਿਦੇਸ਼ਾਂ ਤੋਂ ਪੰਜਾਬ ਦੇ ਵੱਲ ਆਉਣਗੇ ਜੀ ਪਰ ਆਉਣ ਵਾਲੇ ਪੰਜਾਬੀਆਂ ਨੇ ਜਿੱਦ ਫੜ ਲਈ ਕ੍ਰਿਕਟ ਦੇ ਬਰਾਬਰ ਹੀ ਕਬੱਡੀ ਨੂੰ ਬਿਠਾਉਣਗੇ ਜੀ ਕ੍ਰਿਕਟ ਦੇ ਬਰਾਬਰ ਹੀ ਕਬੱਡੀ ਨੂੰ ਬਿਠਾਉਣਗੇ ਜੀ ਕਈ ਵੀ ਕਬੱਡੀ ਹੈ ਖੇਡ ਕਬੱਡੀ ਮੈਦਾਨ ਦੇ ਵਿੱਚ ਹੈ ਰਾਹੂਆ ਦੀ ਟੀਮ ਵੱਲੋਂ ਚਾਰ ਜਾਂਦੀ ਹੈ ਅੱਠ ਕਬੱਡੀ ਯਾਰਾਂ ਦੀ ਖੇਡ ਵੱਡੇ ਸਰਦਾਰਾਂ ਦੀ ਅੱਠ ਕਬੱਡੀ ਯਾਰਾਂ ਦੀ ਇਹ ਖੇਡ ਵੱਡੇ ਸਰਦਾਰਾਂ ਦੀ ਜਾਫੀਆਂ ਫੜੇ ਹੋਏ ਗੋਟਾ ਪੰਜੀ ਹੋਈ ਕੈਂਚੀ ਹੈ ਕਿ ਗੋਟੂ ਫੜ ਕੇ ਮਾਰੇ ਕੈਂਚੀ ਪ੍ਰੇਮ ਚ ਨੇਹਰਾ ਦਾ ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ ਇਹ ਪੁਆਇੰਟ ਜਿਹੜਾ ਲਾਉਂਦੇ ਨੇ ਗਬਰੂ ਧਾਵੀ ਨੇ ਏਸੀ ਜੁੜਦਾ ਹੋਇਆ ਧਾਵੀ ਲਾਉਂਦੇ ਨਾ ਅਗਲੀ ਕਬੱਡੀ ਦਿਖਾ ਨੂੰ ਜੁੜਦਾ ਕਿ ਕੋਈ ਪੱਤੇ ਧੂੜਾ ਕੋਈ ਸ਼ੇਰ ਵਾਂਗੂ ਰੱਜਦਾ ਕੋਈ ਮਾਰ ਟੱਚ ਨੂੰ ਕੋਈ ਚੀਜ਼ੀ ਵਾਂਗੂ ਭੱਜਦਾ ਕਿਸੇ ਨੂੰ ਐਟਮ ਕਿਸੇ ਨੂੰ ਕਿਸੇ ਨੂੰ ਜਾਣੋ ਤੇ ਕਿਸੇ ਨੂੰ ਕਹਿ ਜਾਂਦਾ ਬਾਜ ਨੂੰ ਕਰੋ ਕਬੱਡੀ ਦਾ ਪੰਜਾਬੀਆਂ ਦੀ ਰੂਹ ਦੀ ਖਾਕ ਤਾਂ ਦੁਨੀਆ ਤੇ ਕਰਦੇ ਨੇ ਰਾਜ ਮਿੱਤਰੋ ਕੋਈ ਮਾਰ ਗੰਡ ਕੋਈ ਮਸਲ ਬਣਾਉਂਦਾ ਏ ਕੋਈ ਹੱਥ ਕਰੇ ਪੱਕੇ ਕੋਈ ਛਾਤੀ ਨੂੰ ਫਲਾਉਂਦਾ ਏ ਕਿਸੇ ਦਾ ਤਾਂ ਅੰਗ ਅੰਗ ਕਰਦਾ ਏ ਕਲੋਨਾ ਕਿਸੇ ਦੀ ਫੇਟ ਵਾਲੀ ਹੈ ਭਾਜ ਮਿੱਤਰੋ ਕਬੱਡੀ ਦਾ ਪੰਜਾਬੀਆਂ ਦੀ ਰੂਹ ਦੀ ਖਾਕ ਹੈ ਤਾਂ ਜੋ ਦੁਨੀਆ ਤੇ ਕਰਦੇ ਨੇ ਰਾਜ ਮਿੱਤਰੋ ਤਾਂ ਸਾਹਮਣੇ ਕਹਿੰਦੇ ਬਿਆਨ ਸਿੰਘ ਦੀ ਬਈ ਹੋਈ ਕਬੱਡੀ ਆ ਇਹ ਵੀ ਨਾਮ ਲੈ ਕੇ ਮੇਰੀ ਵੀ ਕੈਨੇਡਾ ਦੀਆਂ ਵੱਖ-ਵੱਖ ਖੇਡ ਗਰਾਊਂਡਾਂ ਦੇ ਵਿੱਚ 155 ਪਾਉਂਡ ਦੀ ਵੀ ਬਾਹਰ ਲੱਗਣੀ ਹੈ ਕਬੱਡੀ ਆਪਣਾ ਨਾਮ ਦਿਖਾਉਣ ਵਾਲੀ ਗੱਲ ਕਰ ਦਿੱਤੀ ਹੈ ਉਹਨੇ ਉਹਨੇ ਧਾਵਾ ਇਹ ਤਾਂ ਰਾਹੂ ਕਹਿੰਦੀ ਧਰਤੀ ਦਾ ਔਖੀ ਪੱਟਣੀ ਹੈ ਖੁੰਦ ਜਾ ਕੇ ਧਰਤੀ ਨੂੰ ਖੁੰਦ ਸੈਂਟਰ ਵਾਲੇ ਦਾ ਲਿਹਾਜ਼ ਨੂੰ ਵੀ ਸਾਡੀ ਸਜਣਾ ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸਜਣਾ ਜੇ ਤੂੰ ਸਿੱਖਣੀ ਹੈ ਰਾਤ ਦੀ ਗਰਾਊਂਡ ਵਿੱਚ ਆ ਦੁੱਧ ਚੁੱਕ ਕੇ ਬੁਰੀਆਂ ਵਾਲੀ ਬਾਡੀ ਸਜਣਾ ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸਜਣਾ ਤਾਂ ਵਾਲੇ ਦੇ ਉੱਤੇ ਕਹਿੰਦੇ ਛੇ ਕੁੜੀਆਂ ਵੜਦਾ ਗਾ ਕਿ ਪੱਕੋ ਪੱਕ ਦੇ ਸ਼ੌਕ ਉਤਾਰੀਏ ਦੇ ਕੋਈ ਗੁਰੂ ਦੇ ਖੱਟੇ ਨੂੰ ਯਾਦ ਕਰਦਾ ਕਿਸੇ ਦੇ ਮੱਟ ਦਾ ਡੋਲੇ ਦੀ ਛੇ ਕੁੜੀ ਕਿਸੇ ਦੇ ਡੋਲੇ ਦੀ ਬਾਜ ਉਡਾਨ ਭਰਦਾ ਕੋਈ ਫੋਟੋ ਬਣਾਉਂਦਾ ਵਿਛੜੇ ਦੀ ਤੇ ਕੋਈ ਭਗਤ ਸਿੰਘ ਨੂੰ ਯਾਦ ਕਰਦਾ ਵਧਾਉਣ ਵਾਲੇ ਸ਼ੌਕ ਦਾ ਫੁੱਲ ਕੋਈ ਨਾ ਬੰਦਾ ਹਰ ਜਾਂਦਾ ਤੇ ਸ਼ੌਕ ਨਹੀਂ ਮਾਰਦਾ ਬੰਦਾ ਹਰ ਜਾਂਦਾ ਤੇ ਸ਼ੌਕ ਨਹੀਂ ਮਾਰਦਾ ਇਧਰ ਗੱਲ ਵੱਖਰੀ ਹੈ ਨਹੀਂ ਆਹਾ ਨਹੀਂ ਦਿਸਦਾ ਧਾਵੀ ਦਾ ਪੁਆਇੰਟ ਗੁਰਪ੍ਰੀਤ ਸਿੰਘ ਆਪਣੀ ਟੀਮ ਦੇ ਇਸ ਚੀਜ਼ ਨੂੰ ਦੇ ਰਿਹਾ ਸਾਧੋ ਕੇ ਇਹ ਦੀ ਹਿੰਮਤ ਬੜਾ ਉਸ ਮੈਂ ਤੋਂ ਬਾਅਦ ਸਾਧੋ ਕੀ ਵੀ ਦੇ ਦਿੱਤਾ ਹੂਰ ਲੋਕੋ ਤੇ ਲੰਗਿਆ ਨਾ ਲੰਡੇ ਕੇ ਤੇ ਮਾਸੀ ਕੇ ਮਾਰਵਾ ਕਲਪ ਮਾਨੂ ਕੇ ਸੰਧੂ ਦੇ ਬਾਬਾ ਖੁਸ਼ਹਾਲ ਕਲਪ ਮਾਨੂ ਕੀ ਗੇਲ ਔਰ ਨਾਲੀ ਰਾਣਾ ਕਲਪ ਕੂਏ ਰਾਣਾ ਕਲਪ ਕੂਏ ਤੇ ਸੰਸ਼ੇਰ ਕਲਪ ਮਾਨੂ ਦਾ ਇਹ ਵੀ ਟੀਮਾਂ ਆਪਣੀ ਮੈਚਾਂ ਦੇ ਅਨੁਸਾਰ ਕ੍ਰੀਡ ਕੋਟੀ ਗਰਾਊਂਡ ਦੇ ਨਾਲ ਜੁੜਦਾ ਨਿੱਕੇ ਨੇ ਟੀਮਾਂ ਦੇ ਪਲੇਅਰ ਨੂੰ ਸਾਡੀ ਬੇਨਤੀ ਹੈ ਆਹ
ਕਰਨਾ ਆਪਣੇ ਸਮੇਂ ਦਾ ਪ੍ਰਸਿੱਧ ਖਿਡਾਰੀ ਅੱਜ ਵੀ ਖੇਡ ਕਬੱਡੀ ਜਗਤੀ ਵਿੱਚ ਨਾਮ ਹੈ ਉਸ ਖਿਡਾਰੀ ਦਾ ਆਵੀ ਨੌਜਵਾਨ ਅਗਲੀ ਕਬੱਡੀ ਫੇਰ ਇਸ ਵੇਲੇ ਨੌਜਵਾਨ ਗਰੂ ਮਾਉਂਦਵੀ ਵਾਧਾ ਹੋਇਆ ਖੇਡ ਕਬੱਡੀ ਮੈਦਾਨ ਦੇ ਵਿੱਚ ਕਿ ਪੰਜਾਬ ਵਰਗੀ ਨਾ ਕਿਤੇ ਵੀ ਮੌਜ ਰੱਖੋ ਕਿਸੇ ਜਹੀਰ ਰਾਂਝੇ ਦੀ ਪ੍ਰੀਤ ਵਰਗਾ ਅੰਮ੍ਰਿਤ ਸਰ ਵਰਗਾ ਜੀ ਸਿੱਖੀ ਘਰ ਹੋਣਾ ਸੰਗੀਤ ਹੈ ਨੀ ਕਿਤੇ ਪੰਜਾਬੀ ਜੀ ਸੰਗੀਤ ਵਰਗਾ ਗੁਰੂ ਗੋਬਿੰਦ ਸਿੰਘ ਵਰਗਾ ਨੇ ਕੋਈ ਗੁਰੂ ਰੱਖੋ ਤੇ ਰਾਜ ਕਰਨਾ ਵੀ ਕਿਸੇ ਮਹਾਰਾਜਾ ਰਣਜੀਤ ਵਰਗਾ ਥੋੜਾ ਜੱਟ ਦੇ ਆਸਰਾ ਅੰਮ੍ਰਿਤ ਨੇ ਕੁੰਡ ਵੀ ਤੇ ਗਾ ਨਹੀਂ ਸਕਦਾ ਕੋਈ ਸੰਦੀਪ ਵਰਗਾ ਕਾਲੇ ਵਰਗੇ ਦੀ ਕਿਸੇ ਦੀ ਜਾਤ ਲਾਉਣੀ ਲੀਡਰ ਹੈ ਨੀ ਕੋਈ ਲੰਡੀਆਂ ਦਾ ਸੰਦੀਪ ਵਰਗਾ ਬੰਬੂ ਮਾਨ ਵਰਗਾ ਨੀ ਰਾਤੋਂ ਰਾਤ ਸਾਹ ਰਹਿਣਾ ਤੇ ਪੁੱਤ ਚਮੜਾ ਨੀ ਵਾਲਾ ਦੇ ਹਰਜੀਤ ਵਰਗਾ ਪੁੱਤ ਚਮੜਾ ਨੀ ਵਾਲਾ ਦੇ ਹਰਜੀਤ ਵਰਗਾ ਬੈਂਤ ਸਿੰਘ ਦੀ ਕਬੱਡੀ ਪੈ ਚੁੱਕੀ ਹੈ ਖੇਡ ਕਬੱਡੀ ਮੈਦਾਨ ਦੇ ਵਿੱਚ ਰਾਜਗੀਰਾਂ ਨੂੰ ਬੇਨਤੀ ਵੀ ਇਹ ਜਿਹੜੀ ਦੋ ਨੰਬਰ ਸਟੇਜ ਆ ਸਾਡੇ ਦਾਨੀ ਸਿੰਘਾਂ ਨੂੰ ਪਾਣੀ ਪੋਤਾ ਕਰ ਦੋ ਸਟੇਜ ਦੇ ਉੱਪਰ ਦੋ ਨੰਬਰ ਸਟੇਜ ਦੀ ਪਾਣੀ ਪੋਤਾ ਕਰ ਦੋ ਜਗਰ ਦੀ ਧਰਤੀ ਦਾ ਅਗਲੀ ਕਬੱਡੀ ਨਾ ਜਾਣਾ ਕਿਉਂ ਮੇਰੇ ਵੀ ਨੂੰ ਬਿਜਲੀ ਫੇਰ ਪਾਉਂਦੀ ਹੈ ਵਾਧਾ ਹੋਇਆ ਤਾਂ ਆਪਣੀ ਨੂੰ ਤੇ ਬੋਲਿਆ ਹੋਇਆ ਤਾਵਾ ਕਿ ਕਬੱਡੀ ਨੂੰ ਪੰਜਾਬੀ ਜਿਹੜੇ ਲਹੂ ਚ ਵਿਚਾਲਿਆ ਦੁਨੀਆ ਦੇ ਕੋਲੇ ਕੋਲੇ ਨਾਂ ਤੋਂ ਕਾਲਿਆ ਉਹਦੇ ਥਾਂ ਥਾਂ ਤੇ ਕੱਪਰ ਗੱਲ ਸੋਣਾ ਅੰਦੇ ਸੱਚ ਕਹਿੰਦਾ ਸੈਦੋ ਗਏ ਨਾ ਜੀ ਦਰਬਾਰ ਮਿੱਤਰੋ ਕਬੱਡੀ ਦਾ ਪੰਜਾਬੀ ਦੇ ਰੂਹ ਦੀ ਖਾਕ ਆਈ ਦੁਨੀਆ ਤੇ ਕਰਦੇ ਨੇ ਰਾਜ ਮਿੱਤਰੋ ਦੁਨੀਆ ਤੇ ਰਾਜ ਕਰਨ ਵਾਲੀ ਗੱਲ ਹੋਈ ਪਈ ਹੈ ਮੇਰੇ ਵੀਰੋ ਸਾਹਮਣੇ ਇਸੇ ਨੇ ਮੁੜ ਕੋ ਮੁੜ ਕਿਉਂ ਹੋਇਆ ਪਿਆ ਸਰੀਰ ਇਸ ਨਾਮਜਨ ਕਰੇ ਦਾ ਵੀ ਸੰਤਨ ਧਰਤੀ ਦਾ ਆਪਣੇ ਸਮੇਂ ਦਾ ਮਹਾਨ ਕਬੱਡੀ ਦਾ ਖਿਡਾਰੀ ਅੱਜ ਦੁਨੀਆ ਖਿਡਾਰੀ ਦੇ ਰਸਤੇ ਮੇਰੇ ਵੀਰੋ ਖੇਡ ਕਬੱਡੀ ਮੈਦਾਨ ਦੇ ਵਿੱਚ ਕਰਦਾ ਤੇ ਪੁਆਇੰਟ ਜਿਹੜਾ ਵੀ ਨੀ ਪੁਆਇੰਟ ਵੀ ਦਾ ਪੁਆਇੰਟ ਦਾ ਵੀ ਦਾ ਪੁਆਇੰਟ ਜਿਹੜਾ ਮੇਰੇ ਵੀਰੋ ਚੱਕਰ ਦੀ ਟੀਮ ਨੇ ਵੈਸੇ ਜੋੜਦਾ ਹੋਇਆ ਆ ਨੌਜਵਾਨ ਅਗਲੀ ਕਬੱਡੀ ਆਉਂਦਾ ਜੀ ਧਰਤੀ ਦੇ ਚਾਹੋਂ ਹੱਥੀਆਂ ਦੇ ਵਿੱਚੋਂ ਕਿਹੜਾ ਨੌਜਵਾਨ ਖਿਡਾਰੀ ਇਸ ਵੇਲੇ ਮੇਰੇ ਵੀਰੋ ਚੱਕਰ ਦੀ ਧਰਤੀ ਨੇ ਭੀਰੀ ਨੂੰ ਟੱਕ ਮਾਰੇਗਾ ਉਹ ਪੁਆਇੰਟ ਦਾ ਵੀ ਦਾ ਕਿ ਕਾਕਲ ਦਾ ਮੈਂ ਤੀਰ ਬਣਦਾ ਤੇ ਬਣਦਾ ਕਾਕਾ ਕਾਰੀ ਸਾਰੀ ਬਿਹਾਰੀਪੁਰ ਦੇ ਕਿਰਤੇ ਵਾਂਗੂ ਹੋ ਜੇ ਗੇਮ ਨਿਆਰੀ ਕੰਗੜੀ ਦੇ ਜਸ ਵਾਂਗੂ ਆ ਜੇ ਤੂੰ ਮੇਰੇ ਤੋਂ ਲਾਲੀ ਰਸੂ ਕੇ ਕਾਲੂ ਵਾਂਗੂ ਜਾਵੇ ਨਾ ਛਾਲੀ ਪਰ ਸਿਆਂ ਦੇ ਕੰਜੀਤੇ ਵਾਂਗੂ ਮਿਲ ਜੇ ਡਾਲਾ ਸਾਰੀ ਕਾਕਾ ਦਾ ਮੈਂ ਜੀਤ ਵਾਂਦਾ ਤੇ ਕਾਕਾ ਕਾਲੀ ਸਾਰੀ ਉਧਰ ਕਹਿੰਦੇ ਕਾਲੇ ਧੱਕਦਾ ਉਹਦੇ ਜਿਹੜੇ ਡੱਬੀਆਂ ਨੇ ਮਾਰ ਕੇ ਜਿਹੜਾ ਪੁੱਛਦਾ ਉਹਨੂੰ ਕਿੱਥੇ ਕਿੱਥੇ ਵੱਜੀਆਂ ਨੇ ਮਾਰ ਕੇ ਜਿਹੜਾ ਪੁੱਛਦਾ ਉਹਨੂੰ ਕਿੱਥੇ ਕਿੱਥੇ ਵੱਜੀਆਂ ਨੇ ਉਹ ਪੁਆਇੰਟ ਜਿਹੜਾ ਮੈਂ ਤੁਸੀਂ ਆਪਣੀ ਟੀਮ ਦੇ ਇਸੇ ਜੋੜਦਾ ਹੋਇਆ ਆ ਵੀ ਨੌਜਵਾਨ ਅਗਲੀ ਕਬੱਡੀ ਕਿ ਪਿੱਛੋਂ ਵਾਲੇ ਸੀਰੇ ਵਾਂਗੂ ਹੱਥ ਧਾਉਂਦੇ ਰੱਖਾਂ ਮੰਗੀਆਂ ਫਿਰ ਬਾਲੇ ਵਾਂਗੂ ਰੇਡਰ ਸਾਰੇ ਢੱਕਾਂ ਸਾਈਤੋਂ ਕੇ ਦੇ ਮੱਖਣ ਵਾਂਗੂ ਹੋ ਜੇ ਗੇਮ ਨਿਆਰੀ ਕਾਕਲ ਦਾ ਮੈਂ ਤੀਰ ਤੁਰਦਾ ਤਾਂ ਕਾਕਾ ਕਾਲੀ ਸਾਰੀ ਗੁਰਪ੍ਰੀਤ ਸਿੰਘ ਨਾਮ ਹੈ ਇਸ ਜਾਤੀ ਦਾ ਪਰ ਉਹਦੀ ਇਹ ਧਾਰੀ ਵੀ ਹੈ ਕਿ ਮੇਰੇ ਵੀਰੋ ਤਾਂ ਸਾਈਤੋਂ ਕੇ ਇਹ ਵਰਸੀ ਦੇ ਹਿੰਮਤ ਵਾਲਾ ਇਹ ਟੀਮਾਂ ਦੇ ਪਲੇਅਰ ਖੇਡ ਕਬੱਡੀ ਗਰਾਉਂਡ ਦੇ ਵਿੱਚ ਹੋ ਜਾਣ ਇਸ ਮੈਚ ਦੇ ਵਿੱਚੋਂ ਜਗਰ ਦੀ ਟੀਮ ਦੇ ਪੁਆਇੰਟ ਵੀ 10.5 ਤੇ ਰਾਉ ਵੀ ਵਾਲਾ ਦੇ ਪੁਆਇੰਟ ਜਿਹੜੇ 6 ਨੇ ਜਗਰ ਦੀ ਟੀਮ ਜਿਹੜੀ ਜੇਤੂ ਆ ਖਿਡਾਰੀ ਗਰੋਲੀ ਦੀ ਧਰਤੀ ਦਾ ਨੀਨਾ ਪੁੱਜਿਆ ਸਾਧੋ ਦਾ ਨੱਟੂ ਪਹਿਲੀ ਵਾਰ ਹਰਿਆਣੇ ਦੇ ਖੇਡ ਕਬੱਡੀ ਗਰਾਉਂਡਾਂ ਦੇ ਵਿੱਚ
ਲਾਲ ਤਗੜੇ ਅੱਖੇ ਮਿਲ ਗਈ ਉਹ ਦੁਨੀਆ ਜਵਾਨੀ ਕਰਨ ਵਾਲੀ ਗੱਲ ਕੀਤੀ ਹੈ ਜਿਵੇਂ ਗੁਰਮੀ ਦੀ ਧਰਤੀ ਦਾ ਸਹਿਤੂਗੀ ਦੀ ਧਰਤੀ ਦਾ ਨਿਰਮਲ ਦੁਨੀਆ ਦੇ ਸੁਪਰ ਸਟਾਰ ਗੁਜੇ ਆ ਹਿੰਮਤਪੁਰੀ ਦੀ ਟੀਮ ਹਿੰਮਤਪੁਰੀ ਦੀ ਟੀਮ ਪੁੱਜ ਗਈ ਹੈ ਖੇਡ ਕਬੱਡੀ ਗਰਾਊਂਡ ਦੇ ਵਿੱਚ ਸੈਟ ਹੋ ਕੇ ਵਾਸੀ ਦੇ ਹਿੰਮਤਪੁਰਾ ਦੋਵੇਂ ਟੀਮਾਂ ਦੇ ਦਰਮਿਆਨ ਤਕੜਾ ਮੈਚ ਖੇਡਿਆ ਜਾਣਾ ਸਾਰੀ ਪ੍ਰਬੰਧ ਨੂੰ ਟੂਰਨਾਮੈਂਟ ਕਮੇਟੀ ਵਧਾਈ ਦੀ ਪਾਤਰ ਹੈ ਅਸੀਂ ਵਾਰ ਵਾਰ ਇਹ ਬੇਨਤੀ ਕਰ ਰਹੇ ਹਾਂ ਵੀ ਖਿਡਾਰੀ ਵੀਰ ਆਪਣੀਆਂ ਟੀਮ ਛੱਡ ਲਓ ਖੇਡ ਕਬੱਡੀ ਗਰਾਊਂਡ ਤੋਂ ਬਾਹਰ ਕਰ ਕੇ ਆਉਣ ਅਸੀਂ ਵਾਰ ਵਾਰ ਇਹ ਬੇਨਤੀ ਕਰ ਰਹੇ ਹਾਂ ਰੱਖੀ ਹਿੰਮਤਪੁਰੀ ਦੀ ਧਰਤੀ ਦਾ ਬਹੁਤ ਲੰਬਾ ਸਮਾਂ ਸਹਿਤੋਗੀ ਦੀ ਟੀਮ ਦੇ ਵੱਲੋਂ ਕਬੱਡੀ ਖੇਡਣ ਵਾਲਾ ਅੱਜ ਭਾਵੀ ਵੀਰ ਵੀਰ ਦੁਨੀਆਂ ਤਾਲੀ ਰੁਪਏ ਬਹੁਤ ਬਹੁਤ ਧੰਨਵਾਦ ਇਸ ਵੀਰ ਦਾ ਸਹਿਤੋਗੀ ਵਰਸੇ ਦੇ ਹਿੰਮਤਪੁਰਾ ਸਹਿਤੋਗੀ ਵੀ ਵਰਸੇ ਦੇ ਟੀਮਾਂ ਦੇ ਦਰਮਿਆਨ ਅਗਲਾ ਮੈਚ ਖੇਡਿਆ ਜਾਣਾ ਇਹ ਵੀ ਖਿਡਾਰੀ ਵੀ ਪ੍ਰਬੰਧਕ ਵੀਰ ਜਿਹਨੇ ਕਹਿੰਦੇ ਸੂਰ ਇਨਗੇਟ ਵਾਲੀ ਸਾਈਡ ਜਿਹੜੀ ਸਹਿਤੋਗੀ ਦੀ ਟੀਮ ਪੁੱਜੀ ਹੈ ਸਟੇਜ ਦੇ ਬਿਲਕੁਲ ਸਾਹਮਣੇ ਪਹਿਲੀ ਕਬੱਡੀ ਜਿਹੜਾ ਕਹਿੰਦੇ ਖੇਡ ਕਬੱਡੀ ਦਾ ਜੰਮੂ ਏਜੰਟ ਹੈ ਜਿਸ ਧਰਤੀ ਦਾ ਪ੍ਰਵਾਸੀ ਗੰਗੂ ਹੈ ਜਿਸ ਧਰਤੀ ਦਾ ਪ੍ਰਗਟ ਲੱਖੀ ਕਹਿੰਦੇ ਤਾਂ ਯੂ ਹੈ ਖੇਡ ਕਬੱਡੀ ਮੈਦਾਨ ਦੇ ਵਿੱਚ ਮਿਲ ਗਈ ਹੋ ਤਾਂ ਉਸੇ ਪਿੰਡ ਦਾ ਹਾਲ ਹੈ ਖਿਡਾਰੀ ਕਬੱਡੀ ਮੈਦਾਨ ਦੇ ਵੀ ਫੜਿਆ ਹੋਇਆ ਤਾਂ ਉਧਰ ਪਿੱਚ ਮੈਦਾਨ ਦੀ ਤੱਕ ਦੇ ਜਿਹੜਾ ਕਰੜੀ ਮੀਂਹ ਲਾ ਕੇ ਮਾਨ ਭਰਦਾ ਨਾ ਉੱਚਾ ਕਰਦਾ ਵਿੱਚ ਇੰਗਲੈਂਡ ਦੇ ਜਾ ਕੇ ਡੂੰਘੇ ਪੂਰੇ ਵਿੱਚ ਗਰਾਊਂਡ ਦੇ ਨਾਲ ਸਾਰਾ ਹੜਦਾ ਰੋਕੋ ਵਾਲੇ ਸੁੱਖੀ ਨੱਟੂ ਹਿੱਕੇ ਉਹਨਾਂ ਫੜਦਾ ਡਾਕਟਰੀ ਸਿੰਘ ਨਾਮ ਹੈ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਨੀਨੇ ਨਾਮ ਦੇ ਨਾਲ ਪਹਿਚਾਣੇ ਜਾਣ ਵਾਲਾ ਰੁਲੀ ਭਾਈ ਕੇ ਪਿੰਡ ਦਾ ਮੇਲ ਵੀਰੋ ਇਸ ਵੇਲੇ ਖੇਡ ਕਬੱਡੀ ਮੈਦਾਨ ਦੇ ਵਿੱਚ ਨੀਨਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਾਲ ਜਾਫੀ ਦੇ ਵਿੱਚ ਇਸ ਵੇਲੇ ਇਹਨੇ ਆਉਣ ਵਾਲੇ ਸਮੇਂ ਦਾ ਬਹੁਤ ਤਗੜਾ ਜਾਫੀ ਕਾਕਾ ਪਰ ਪੁਆਇੰਟ ਜਿਹੜਾ ਨੀਨਾ ਡੋਲੀ ਦੀ ਧਰਤੀ ਦਾ ਆਪਣੀ ਟੀਮ ਦੇ ਦੇਸੀ ਜੋੜਾ ਹੋਇਆ ਇੱਕ ਚੰਡੀਗੜ੍ਹ ਵਾਲਾ ਗੁਰਪ੍ਰੀਤ ਹੈ ਵੀਰ ਵੀਰੋ ਇੱਕ ਜਲਾਲ ਵਾਲਾ ਇੱਕ ਸਾਹਮਣੇ ਦੇਖੋ ਰਾਮਗੜ੍ਹ ਗੰਗੂ ਖੇਡ ਕਬੱਡੀ ਮੈਦਾਨ ਦੇ ਵਿੱਚ ਬੋਲਿਆ ਹੋਇਆ ਧਾਵਾ ਕਿਉਂ ਜਾਫੀ ਦੇ ਵਿੱਚੋਂ ਕਿਹੜਾ ਰਾਮਗੜ੍ਹ ਗੰਗੂ ਜਿਸ ਧਰਤੀ ਦੇ ਮੱਖਣ ਹੈ ਰਣਜੀਤ ਹੈ ਨੀਲਾ ਨੀਤਾ ਪਾਲੀ ਹੋਊਗੀ ਤੇ ਲਓ ਇਹ ਵੀ ਰਜਿੰਦਰ ਸਿੰਘ ਰਾਮਗੜ੍ਹ ਗੰਗੂ ਮਿਲ ਗਏ ਹੋ ਆਉਣ ਵਾਲੇ ਸਮੇਂ ਦਾ ਬੜਾ ਚਾਹੇਦਾ ਜਾਫੀ ਤੇ ਪੁਆਇੰਟ ਜਿਹੜਾ ਧਾਵੀ ਦੇ ਦੇਸੀ ਜੁੜਦਾ ਹੋਇਆ ਇੱਕ ਦੁਨੀਆ ਦਾ ਖੇਡ ਕਬੱਡੀ ਦਾ ਖਾਸ ਮਾਮਲਾ ਹਰਵਿੰਦਰ ਸਿੰਘ ਕਾਲੂ ਇੰਦਰ ਸੁਖਵਿੰਦਰ ਸਿੰਘ ਕਾਲੂ ਹੈ ਸੈਂਟੂਗੀ ਦੀ ਧਰਤੀ ਦਾ ਖੇਡ ਕਬੱਡੀ ਮੈਦਾਨ ਦੇ ਵਿੱਚ ਉਹ ਕਹਿੰਦੇ ਬੁੱਧੂ ਦੀ ਥੋੜੀ ਟਾਈ ਹੈ ਮੀ ਵੀਰੋ ਖੇਡ ਕਬੱਡੀ ਮੈਦਾਨ ਦੇ ਵਿੱਚ ਨਹੀਂ ਹਿੱਸਾ ਸਵਾਲ ਆ ਰਿਹਾ ਤੇ ਤਾੜੀ ਮਾਰਦੇ ਮੀ ਵੀਰੋ ਇਸ ਮੈਚ ਦਾ ਸਵਾਲ ਆ ਰਿਹਾ ਉਹ ਇੱਕ ਪੁਆਇੰਟ ਜਿਹੜਾ ਕਾਲੂ ਸੈਂਟੂਗੀ ਦੀ ਧਰਤੀ ਦਾ ਆਪਣੀ ਟੀਮ ਦੇ ਇਸੇ ਐਡਜਸਟ ਕਰਦਾ ਹੋਇਆ ਆਹੀ ਮਾਮਲੇ ਨਾਲ ਅਗਲੀ ਕਬੱਡੀ ਜੱਗਾ ਕਹਿੰਦੇ ਪਹਿਲਵਾਨ ਦੀ ਸ਼ਰਤ ਵੀ ਜਾ ਵਸਿਆ ਜੀਤਾ ਵੀਰ ਹੈ ਜੱਗੇ ਦਾ ਨਾਲ ਰੈਂਬੋ ਆ ਨਾਲ ਹਰਜਿੰਦਰ ਹੈ ਨੀ ਇਧਰ ਦੇਖੋ ਜੀਤਾ ਜੂਨੀਅਰ ਜੀਤਾ ਸੈਂਟੂ ਕੀ ਦੀ ਧਰਤੀ ਦਾ ਪਰ ਪੁਆਇੰਟ ਜਿਹੜਾ ਇਸ ਵੇਲੇ ਮਾਮਲੇ ਨਾਲ ਰਬ ਨੂੰ ਮੇਰੇ ਵੀਰੋ ਜਾਤੀ ਦੇ ਹਿੱਸੇ ਜੁੜਦਾ ਹੋਇਆ ਜਿਸ ਕਰਨ ਸਿੰਘ ਦਾ ਨਾਮ ਹੈ ਪੂਰੀ ਦੁਨੀਆ ਦੇ ਵਿੱਚ ਨੀਲਾ ਕਹਿੰਦਾ ਕੋਈ ਐਟਮ ਕਹਿੰਦਾ ਵੀਰ ਸਿੰਘ ਧਾਲੀਵਾਲ ਦੇ ਪੁੱਤਰ ਦੀ ਕਬੱਡੀ ਭਾਈ ਨੀਲੇ ਦਾ ਵੀਰ ਹੈ ਪੂਰੀ ਦੁਨੀਆ ਜਾਣਦੀ ਹੈ ਜੀ ਖੇਡ ਕਬੱਡੀ ਦਾ ਵੱਡਾ ਜਹਾਜ਼ ਹੈ ਉਸੇ ਪਿੰਡ ਦਾ ਕਾਕਾ ਰਵੀ ਲੱਖੀ ਪੁਆਇੰਟ ਜਿਹੜਾ ਤੇਰੀ ਟੀਮ ਦੇ ਜੁੜਦਾ ਹੋਇਆ ਸਾਧੂ ਕੇ ਵੀ ਵਾਸੀ ਜਿੱਤਦਾ ਹੂਰ ਸਾਧੂ ਕੇ ਵੀ
ਵਾਸੀ ਦਾਤਾ ਹੂਰ ਇਹ ਵੀ ਟੀਮਾਂ ਖੇਡ ਕਬੱਡੀ ਗਰਾਊਂਡ ਦੇ ਨਾਲ ਜੁੜ ਜਾਣਾ। ਉਧਰ ਦੇਖੋ ਕਾਮਯਾਬ ਕਰੂ ਕਿ ਮੁੰਡੇ ਵਾਲੇ ਸੋਹਣਿਆ ਸੰਖਿਆ ਸਾਰਿਆਂ ਨੇ ਮਾਨ ਦੇ ਨਾਲ ਰੱਖਿਆ ਰੈਂਡੋ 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 ਰੈਂਡੋ। ਇਹ ਵੀ ਮੇਰੀ ਵੀਰੋ ਰੈਂਡੋ ਸੈਂਦੋ ਕੀ ਧਰਤੀ ਹੈ ਇਸ ਵੇਲੇ ਲਾਲ ਤਗੜਾ ਜੱਫਾ ਪਾਇਟ ਆਪਣੀ ਟੀਮ ਦੇ ਕੇਸੀ ਜੋੜਦਾ ਹੋਇਆ ਪੱਪੂ ਚੂੜ ਜਾ ਕੇ ਵਾਂਗੂ ਪਰ ਡਾਲੇ ਮੋਟੇ ਪਾਜੀ ਜੰਡ ਵਾਂਗੂ ਹੋ ਜਾਏ ਪਕੜ ਮਜ਼ਬੂਤ ਤੇਰੀ ਸਰ ਕੱਟ ਕੇ ਗਰਾਊਂਡ ਦੇ ਵਿੱਚ ਹਟ ਜਾ ਮੱਖਣ ਵਰਗੀ ਦਿਲ ਵਿੱਚ ਲਿਆ ਤੇਰੀ ਜਿਹੜੇ ਡਰ ਕੇ ਗਰਾਊਂਡਾਂ ਦੇ ਵਿੱਚ ਆਉਂਦੇ ਲੱਤਾਂ ਘਾਂਦੀਆਂ ਨਾ ਉਹਨਾਂ ਦੀ ਸੁੱਚੀ ਕੋਪੋ ਵਾਲਿਆ ਇੱਕ ਵਿੱਚ ਡਰ ਦੇ ਨਾਲ ਦੇ ਦੇ ਧੱਕੇ ਉਹਨਾਂ ਖੜੀ ਕਰ ਦਿੰਦੇ ਨੇ
ਹਿੰਮਤਪੁਰੀ ਦੀ ਟੀਮ ਦੇ ਪੁਆਇੰਟ ਜੀ ਸਾਢੇ ਪੰਜ ਨੇ, ਸੈਤੋਗੀ ਦੇ ਪੁਆਇੰਟ 11, ਸੈਤੋਗੀ ਇਹ ਜੇਤੂਗਾ। ਰੁਮੀ ਧਾਲੀਵਾਲ ਜੀ ਵੱਡੀ ਖਿਡਾਰੀ, ਉਹਨਾਂ ਦੇ ਘਰ ਕਾਲਾਂ ਦਾ ਭੰਡਾਰਾ ਚੱਲ ਰਿਹਾ। ਦਰਸ਼ਕੀ ਨੂੰ, ਖਿਡਾਰੀ ਵੀਰ ਨੂੰ ਜ਼ਰੂਰ ਦਾਤਾ ਸੁਮੀ ਧਾਲੀਵਾਲ ਜੀ, ਵੱਡੀ ਖਿਡਾਰੀ ਉਹਨਾਂ ਦੇ ਘਰ ਕਾਲਾਂ ਦਾ ਭੰਡਾਰਾ ਚੱਲ ਰਿਹਾ। ਸੈਤੋਗੀ ਵੀ ਵਰਸੀ ਜਗੰਦਾ ਹੂਰ ਲੋਕਾਂ ਦੇ ਲੰਘੇ ਵਾਲਾ, ਇਹ ਵੀ ਟੀਮਾਂ ਖੇਡ ਕਬੱਡੀ ਗਰਾਊਂਡ ਦੇ ਵਿੱਚ ਹੋ ਜਾਣ, ਲੋਕਾਂ ਦੇ ਲੰਘੇ ਵਾਲਾ ਲੰਡੇ ਕਹਿੰਦੇ ਮਾਸੀ ਕੇ ਜਿਹੜੇ